हाँ जी किसान वीरो सारिਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਵਿੱਚ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਦਿੱਤੇ ਗਏ ਘੰਟੇ ਦੇ ਬਟਨ ਪਰ ਕਲਿੱਕ ਕਰ ਲਓ ਜੀ ਤਾਂ ਕਿ ਨਵੇਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਫੋਨ ਵਿੱਚ ਹੋਵੇ। ਤੇ ਜੀ ਆਪਣਾ ਹੈਲਪ ਨੰਬਰ ਕਰੋ ਨੋਟ 9041125422। ਜੇਕਰ ਤੁਸੀਂ ਕੋਈ ਵੀ ਮਸ਼ੀਨਰੀ ਜਾਂ ਖੇਤ ਕੋਈ ਵੀ ਸਮਾਨ ਸੇਲ ਕਰਨਾ ਹੋਵੇ ਤਾਂ ਉਸ ਦੀਆਂ 2-4 ਫੋਟੋਆਂ ਤੇ ਉਸ ਬਾਰੇ ਮਨ ਦੀ ਜਾਣਕਾਰੀ ਸਾਨੂੰ ਸਾਡੇ ਇਸ ਨੰਬਰ ਤੇ WhatsApp ਕਰ ਸਕਦੇ ਹੋ ਤੇ ਇਹ ਨੰਬਰ ਓਨਲੀ WhatsApp ਲਈ ਹੈ। Subscribe now and press the bell icon. ਨਿਊ ਦੇਵ 4800 2019 ਮਾਡਲ ਕਮੈਨ ਹੈ ਤੇ ਡਿਸਪੋਜ਼ਲ ਇੰਜਨ ਦੇ ਨਾਲ ਹੈ। ਪੰਜਾਬ ਨੰਬਰ ਹੈ ਤੇ ਸ਼ੋਰੂਮ ਕੰਡੀਸ਼ਨ ਦੇ ਵਿੱਚ ਕਮੈਨ ਖੜੀ ਹੈ। 90-95 ਪੈਸੇ ਕਮੈਨ ਦੇ ਟਾਇਰ ਪਏ ਨੇ ਤੇ 90-95 ਪੈਸੇ ਕਮੈਨ ਦੀ ਕੰਡੀਸ਼ਨ ਪਈ ਲੋਕਲ ਚੱਲੀ ਹੋਈ ਹੈ ਤੇ ਕਮੈਨ ਚੀਕਾ ਡਿਸਟ੍ਰਿਕਟ ਕੈਂਥਲ ਦੇ ਵਿੱਚ ਖੜੇ ਤੇ ਮਾਲਕ ਵੀਰ ਵੱਲੋਂ ਇਸ ਕਮੈਨ ਦਾ ਪ੍ਰਾਈਸ ਰੱਖਿਆ 13,20,000। ਬਾਕੀ ਮੌਕੇ ਤੇ ਲੈਸ ਹੋ ਜਾਵੇਗਾ। ਮਾਲਕ ਵੀਰ ਦਾ ਕੰਟੈਕਟ ਨੰਬਰ 8725086046 8725086046। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਮਾਲਕ ਵੀਰ ਤੋਂ ਇਹ ਕੰਬਾਈਨ ਖਰੀਦ ਸਕਦੇ ਹੋ। ਖਾਲਸਾ 1699 12 ਮਾਡਲ ਕੰਬਾਈਨ ਹੈ ਤੇ ਡਿਸਪੋਜ਼ਲ ਇੰਜਨ ਦੇ ਨਾਲ ਹੈ। ਪੰਜਾਬ ਨੰਬਰ ਹੈ ਤੇ ਆਲ ਕੰਬਾਈਨ ਓਰੀਜਨਲ ਹੈ। 60-65 ਪੈਸੇ ਕੰਬਾਈਨ ਦੇ ਸਾਰੇ ਟਾਇਰ ਪੈਂਦੇ ਗੁੱਡ ਕੰਡੀਸ਼ਨ ਦੇ ਵਿੱਚ ਕੰਬਾਈਨ ਖੜੀ ਹੈ। ਇੰਜਨ ਗੇਅਰ ਦੀ ਮਾਲਕ ਵੀਰ ਵੱਲੋਂ ਫੁੱਲ ਗਰੰਟੀ ਦਿੱਤੀ ਜਾ ਰਹੀ ਹੈ ਤੇ ਇਹ ਕੰਬਾਈਨ ਅਬੋਰ ਏਰੀਆ ਦੇ ਵਿੱਚ ਖੜੀ ਤੇ ਮਾਲਕ ਵੀਰ ਵੱਲੋਂ ਇਸ ਕੰਬਾਈਨ ਦਾ ਪ੍ਰਾਈਸ ਰੱਖਿਆ ਗਿਆ 9 ਲੱਖ। ਬਾਕੀ ਮੌਕੇ ਤੇ ਲੈਸ ਹੋ ਜਾਵੇਗਾ। ਮਾਲਕ ਵੀਰ ਦਾ ਕੰਟੈਕਟ ਨੰਬਰ 9417656030 9417656030। ਦਸਮੇਸ਼ 9100 2014 ਮਾਡਲ ਕੰਬਾਈਨ ਹੈ ਤੇ ਲੋਕਲ ਚੱਲੀ ਹੋਈ ਹੈ। ਪੇਟੀ ਬੰਦ ਇੰਜਨ ਦੇ ਨਾਲ ਹੈ ਤੇ ਆਲ ਕੰਬਾਈਨ ਓਰੀਜਨਲ ਹੈ। 80-85 ਪੈਸੇ ਕੰਬਾਈਨ ਦੇ ਨਾਲ ਦੇ ਟਾਇਰ ਪਏ ਨੇ ਤੇ ਗੁੱਡ ਕੰਡੀਸ਼ਨ ਦੇ ਵਿੱਚ ਕੰਬਾਈਨ ਖੜੀ ਹੈ। ਇਹ ਕੰਬਾਈਨ ਬਰਨਾਲਾ ਏਰੀਆ ਦੇ ਵਿੱਚ ਖੜੀ ਹੈ। SMS ਵੀ ਲੱਗਾ ਹੋਇਆ ਕੰਬਾਈਨ ਨੂੰ ਤੇ ਮਾਲਕ ਵੀਰ ਵੱਲੋਂ ਇਸ ਕੰਬਾਈਨ ਦਾ ਪ੍ਰਾਈਸ ਰੱਖਿਆ ਗਿਆ 14,10,000। ਬਾਕੀ ਮੌਕੇ ਤੇ ਲੈਸ ਹੋ ਜਾਵੇਗਾ। ਮਾਲਕ ਵੀਰ ਦਾ ਕੰਟੈਕਟ ਨੰਬਰ 98-143 64-783 98-143 64-783। ਪ੍ਰੀਤ 2010 ਮਾਡਲ ਕੰਬਾਈਨ ਹੈ ਤੇ ਆਲ ਓਰੀਜਨਲ ਹੈ। ਪੰਜਾਬ ਨੰਬਰ ਹੈ ਤੇ ਪੇਟੀਬੰਦ ਇੰਜਨ ਦੇ ਨਾਲ ਹੈ। 60-65 ਪੈਸੇ ਕੰਬਾਈਨ ਦੇ ਸਾਰੇ ਟਾਇਰ ਪਏ ਨੇ ਤੇ ਲੋਕਲ ਚੱਲੀ ਹੋਈ ਕੰਬਾਈਨ ਹੈ। ਇਹ ਕੰਬਾਈਨ ਬਠਿੰਡਾ ਏਰੀਆ ਦੇ ਵਿੱਚ ਖੜੀ ਤੇ ਮਾਲਕ ਵੀਰ ਵੱਲੋਂ ਇਸ ਕੰਬਾਈਨ ਦਾ ਪ੍ਰਾਈਸ ਰੱਖੇਗਾ 10 ਲੱਖ। ਬਾਕੀ ਮੌਕੇ ਤੇ ਲੈਸ ਹੋ ਜਾਵੇਗਾ। ਮਾਲਕ ਵੀਰ ਦਾ ਕੰਟੈਕਟ ਨੰਬਰ ਜੋ ਕਿ ਸਕਰੀਨ ਦੇ ਉੱਪਰ ਸ਼ੋ ਰਿਹਾ ਹੈ। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਮਾਲਕ ਵੀਰ ਤੋਂ ਇਹ ਕੰਬਾਈਨ ਖਰੀਦ ਸਕਦੇ ਹੋ। SMS ਵੀ ਲੱਗਾ ਹੋਇਆ ਕੰਬਾਈਨ ਨੂੰ ਤੇ ਗੁੱਡ ਕੰਡੀਸ਼ਨ ਵਿੱਚ ਕੰਬਾਈਨ ਖੜੀ ਹੈ। ਕਰਤਾਰ 4000 2011 ਮਾਡਲ ਕੰਬਾਈਨ ਹੈ ਤੇ ਆਲ ਓਰੀਜਨਲ ਹੈ। ਪੇਟੀਬੰਦ ਇੰਜਨ ਦੇ ਨਾਲ ਹੈ ਤੇ ਨਾਲ ਦੇ ਟਾਇਰ ਪੈਣੇ ਕੰਬਾਈਨ ਦੇ 60 ਪੈਸੇ। ਪੰਜਾਬ ਨੰਬਰ ਕੰਬਾਈਨ ਹੈ ਤੇ ਗੁੱਡ ਕੰਡੀਸ਼ਨ ਵਿੱਚ ਕੰਬਾਈਨ ਖੜੀ ਹੈ ਤੇ ਇਹ ਕੰਬਾਈਨ ਬਠਿੰਡਾ ਏਰੀਆ ਦੇ ਵਿੱਚ ਖੜੇ ਤੇ ਮਾਲਕ ਵੀਰ ਵੱਲੋਂ ਇਸ ਕੰਬਾਈਨ ਦਾ ਪ੍ਰਾਈਸ ਰੱਖਿਆ 11 ਲੱਖ। ਬਾਕੀ ਮੌਕੇ ਤੇ ਲੈਸ ਹੋ ਜਾਵੇਗਾ। ਮਾਲਕ ਵੀਰ ਦਾ ਕੰਟੈਕਟ ਨੰਬਰ 94-640 5768 94-640 05768। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਇਹ ਕੰਬਾਈਨ ਖਰੀਦ ਸਕਦੇ ਹੋ। ਤੇ ਜੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਦਾ ਕਰੋ ਜੀ। ਧੰਨਵਾਦ। Subscribe now and press the bell icon.